ਆਇਆ ਸੀਗਾ ਆਪਣੇ ਤੋਂ ਅਭਿਸ਼ੇਕ ਜੀ, ਉਹਨਾਂ ਨੂੰ ਅੱਜ ਸ਼ਿਪਿੰਗ ਕਰ ਲਾਂਗੇ ਆਪਾਂ ਤੇ ਕਰਨਾਟਕ ਭੇਜਣਾ ਆਪਾਂ। ਅਭਿਸ਼ੇਕ ਜੀ ਉਹਨਾਂ ਨੂੰ ਸ਼ਿਪਿੰਗ ਕਰਨਾ ਆਪਾਂ ਅੱਜ। ਇਹ ਆ ਵੀ ਤਿਆਰ ਹੋ ਗਿਆ, ਇਹ ਵੀ ਮੁੰਡਾ ਚੱਲਾ ਟਰਾਈ ਲੈਣ ਤੇ ਕਰਦੇ ਹੋ ਉੱਥੇ ਰਿਪੋਰਟ। ਇਹ ਵੀ ਟਰਾਈ ਲੈਣ ਚੱਲਿਆ ਮੁੰਡਾ ਤੇ ਸਿਆਲ ਐਂਡ ਫਿਲਵਰ ਮਰਾਇਆ।